ਮਾਂ ਦਾ ਦਰਜਾ ਸਮਾਜ ਵਿੱਚ ਸਭ ਤੋਂ ਅਹਿਮ ਹੁੰਦਾ ਹੈ। ਮਾਂ ਬੱਚੇ ਨੂੰ ਚੰਗੇ ਸੰਸਕਾਰ ਦਿੰਦੀ ਹੈ ਅਤੇ ਸਮਾਜ ਵਿੱਚ ਬੱਚੇ ਨੂੰ ਸਹੀ ਸੇਧ ਦੇ ਕੇ ਸਮਾਜ ਦੇ ਚੰਗੇ ਨਾਗਰਿਕ ਬਣਾਉਂਦੀ ਹੈ। ਅਜਿਹੀ ਹੀ ਮਾਂ ਸਨ ਸ਼੍ਰੀਮਤੀ ਸੰਤੋਸ਼ ਰਾਣੀ ਜੀ। ਸ਼੍ਰੀਮਤੀ ਸੰਤੋਸ਼ ਰਾਣੀ ਜੀ ਇੱਕ ਬਹੁਤ ਹੀ ਚੰਗੇ ਅਤੇ ਸੰਸਕਾਰੀ ਔਰਤ ਸਨ ਅਤੇ ਮਾਤਾ ਜੀ ਦੇ ਚੰਗੇ ਅਤੇ ਸੰਸਕਾਰੀ ਹੋਣ ਦਾ ਪਤਾ ਉਹਨਾਂ ਦੇ ਬੱਚਿਆਂ ਦੇ ਸੁਭਾਅ ਅਤੇ ਉਹਨਾਂ ਦੀ ਰਹਿਣੀ ਬਹਿਣੀ ਤੋਂ ਲੱਗਦਾ ਹੈ। ਮਾਤਾ ਜੀ ਦਾ ਸਮੁੱਚਾ ਪਰਿਵਾਰ ਸੰਸਕਾਰੀ ਹੈ, ਮਿੱਠ ਬੋਲਦਾ ਹੈ, ਪਰਮਾਤਮਾ ਦੇ ਪਾਣੀ ਵਿੱਚ ਰਹਿਣ ਵਾਲਾ ਪਰਿਵਾਰ ਹੈ ਅਤੇ ਸਭਨਾਂ ਨਾਲ ਸੱਚੀ ਹਮਦਰਦੀ ਰੱਖਣ ਵਾਲਾ ਪਰਿਵਾਰ ਹੈ। ਸ਼੍ਰੀਮਤੀ ਸੰਤੋਸ਼ ਰਾਣੀ ਹੁਣਾਂ ਦੀ ਯਾਦ ਵਿੱਚ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਅਮਰ ਪੈਲੇਸ ਖਮਾਣੋ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪੰਡਿਤ ਜੀ ਵੱਲੋਂ ਜੀਵਨ ਅਤੇ ਮੌਤ ਦੀਆਂ ਸੱਚਾਈਆਂ ਬਾਰੇ ਚਾਨਣਾ ਪਾਇਆ ਅਤੇ ਸਭ ਸੰਗਤਾਂ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਦਰਸਾਏ ਮਾਰਗ ਤੇ ਚੱਲਣ ਦੀ ਸਿੱਖਿਆ ਦਿੱਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਤੋਂ ਇਲਾਵਾ ਕਈ ਉੱਚ ਸਖਸ਼ੀਅਤਾਂ ਨੇ ਸ਼ਿਰਕਤ ਕੀਤੀ ਅਤੇ ਕੁਝ ਸਖਸ਼ੀਅਤਾਂ ਵੱਲੋਂ ਸ਼੍ਰੀਮਤੀ ਸੰਤੋਸ਼ ਰਾਣੀ ਹੁਣਾਂ ਦੇ ਕੀਤੇ ਕੰਮਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਪੇਸ਼ ਹੈ ਇਸ ਧਾਰਮਿਕ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ। ਜਗ ਤੋਂ ਚੰਗੇ ਨੇ ਹੋਰ ਕਿਸੇ ਤੋਂ ਇੰਜ ਵਫਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਉਹ ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ। ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਉਹ ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ। ਮੁਫਤ ਚ ਐਡੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਸਮੇਂ ਮੇ ਸਾਥ ਨਹੀਂ ਦੇ। ਸਭੀ ਕੁਛ ਇਸ ਸੰਸਾਰ ਮੇ ਛੂਟ ਜਾਤਾ ਹੈ। ਕੰਚਨ ਜੈਸੀ ਕੋ ਮਨ ਕਾਇਆ ਤੁਰਤ ਜਲਾਈ ਜਾਏਗੀ। ਜਿਸ ਨਾਰੀ ਸੇ ਪਿਆਰ ਕੀਆ ਥਾ ਕੋ ਵੀ ਕਾਮ ਨਾਏਗੀ। ਏਕ ਮਹੀਨਾ ਯਾਦ ਕਰੇਗੀ ਫਿਰ ਤੂੰ ਯਾਦ ਨਾ ਆਏਗਾ। ਕਿਆ ਨੇ ਕਰਕੇ ਆਇਆ ਜਗ ਮੇਂ ਕਿਆ ਸਭੀ ਛੋੜ ਦਿੰਦੇ। ਜਨਮ ਲਿਆ ਜਿਸ ਜੀਵ ਨੇ ਮਰਨਾ ਉਸੇ ਜ਼ਰੂਰ। ਗਿਆਨ ਕੋਈ ਨਾ ਬਚ ਸਕੇ ਵਾਸੁਦੇਵ ਸੀ ਸ਼ੁਰੂ। ਬੜੇ ਬੜੇ ਯੋਧਾ, ਬੜੇ ਬੜੇ ਬਲਵਾਨ, ਬੜੇ ਬੜੇ ਰਾਜਾ ਇਸ ਸੰਸਾਰ ਮੇਂ ਆਏ, ਲੇਕਿਨ ਸਭੀ ਸੰਸਾਰ ਕੋ ਛੋੜ ਕਰਕੇ ਚਲੇ ਗਏ। ਫਿਰ ਇਸ ਮੁਸ਼ੇ
ਕੀ ਤੂੰ ਬਾਹਰ ਕੀ ਕਿਹਾ ਰਾਜਾ ਰੰਗ ਪੁਜਾਰੇ ਪੰਡਿਤ ਸਭ ਕੋ ਇੱਕ ਦਿਨ ਜਾਣਾ ਹੈ ਉਹ ਜਿਸ ਤਰ੍ਹਾਂ ਇਸ ਪਰਿਵਾਰ ਦੇ ਨਾਲ ਇਸ ਇਲਾਕੇ ਦਾ ਹੀ ਨਹੀਂ ਇਸ ਸ਼ਹਿਰ ਦਾ ਹੀ ਨਹੀਂ ਬਹੁਤ ਬਹੁਤ ਦੂਰ ਦੁਰਾਡੇ ਦੇ ਨਾਲ ਇਹ ਪਰਿਵਾਰ ਤੋਂ ਲੋਕ ਜਾਣੂ ਨੇ ਭਾਵੇਂ ਮੇਰਾ ਵੀ ਬਹੁਤ ਪੁਰਾਣਾ ਇਹਨਾਂ ਦੇ ਨਾਲ ਸੰਬੰਧ ਹੈ ਬਹੁਤ ਨੇੜੇ ਹੋ ਸਾਡੇ ਭੀਮ ਸਿੰਘ ਜੀ ਜੋ ਕਿ ਪਿਛਲੇ ਸਮੇਂ ਉਹ ਵੀ ਸਾਨੂੰ ਇਸੇ ਤਰ੍ਹਾਂ ਵਿਛੋੜਾ ਦੇ ਗਏ ਸਨ ਸੋ ਇਸ ਪਰਿਵਾਰ ਦੇ ਬਾਰੇ ਜ਼ਿਆਦਾ ਕੁਛ ਕਹਿਣ ਦੀ ਲੋੜ ਨਹੀਂ ਤੁਹਾਡਾ ਇਕੱਠ ਇਹ ਗੱਲ ਦੱਸਦਾ ਹੈ ਕਿ ਲੋਕ ਅਤੇ ਰਿਸ਼ਤੇਦਾਰਾਂ ਦੇ ਨਾਲ ਕਿਵੇਂ ਜੁੜੇ ਹੋਏ ਹਨ ਔਰ ਭੈਣ ਸੰਤੋਸ਼ ਬਾਰੇ ਔਰ ਉਹਨਾਂ ਦੇ ਸੁਭਾਅ ਬਾਰੇ ਤਾਂ ਮੈਂ ਇੰਨਾ ਕੁਛ ਕਹਿ ਸਕਦਾ ਹਾਂ ਕਿ ਇਸ ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਨੂੰ ਐਡਿਆਂ ਨੂੰ ਇਕੱਠੇ ਰੱਖਣਾ ਉਹਨਾਂ ਦੇ ਵਿੱਚ ਬਹੁਤ ਵੱਡਾ ਗੁਣ ਸੀ ਔਰ ਸਾਡੇ ਦੋਸਤ ਮੇਰੇ ਪਿੰਡ ਤੋਂ ਸਰਦਾਰ ਮਨੀ ਲਾਲ ਜੀ ਦੇ ਵੀ ਦੋਸਤ ਨੇ ਉਹ ਸਪੈਸ਼ਲੀ ਜਦੋਂ ਉੱਥੋਂ USA ਤੋਂ ਆਏ ਨੇ ਪਹਿਲਾਂ ਆਉਂਦੇ ਹੀ ਮੈਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਇੱਕੋ ਗੱਲ ਕਹੀ ਵੀ ਉਹਨਾਂ ਦੇ ਸੁਭਾਅ ਵਰਗਾ ਜਿਹੜਾ ਸੀ ਕਿਸੇ ਦਾ ਸੁਭਾਅ ਨਹੀਂ ਹੋਣਾ ਕਿਉਂਕਿ ਸਹੀ ਮਹੀਨੇ 'ਚ ਬਹੁਤ ਘੱਟ ਏਜ ਉਹਨਾਂ ਦੀ ਡੈਥ ਹੋਈ ਹੈ ਜਦੋਂ ਮੈਨੂੰ ਪਤਾ ਲੱਗਿਆ ਡਾਕਟਰ ਸਾਹਿਬ ਦੱਸਿਆ ਕਿ ਉਹਨਾਂ ਦੀ ਡੈਥ ਹੋਈ ਟੋਲਾਈ ਦੀ ਬੇਸਿਸ ਦੀ ਫਿਰ ਪਿੱਛੇ ਮੈਂ ਉਹਦੇ ਘਰ ਵੀ ਆ ਕੇ ਗਿਆ ਅਤੇ ਬਹੁਤ ਹੀ ਵਧੀਆ ਸੁਭਾਅ ਸੀ ਹਮੇਸ਼ਾ ਹੀ ਪਰਿਵਾਰ ਦੀ ਚੜ੍ਹਦੀ ਕਲਾ 'ਚ ਉਹਦਾ ਬਹੁਤ ਵੱਡਾ ਯੋਗਦਾਨ ਰਿਹਾ ਕਿਉਂਕਿ ਮਰਨਾ ਸਾਰਿਆਂ ਨੇ ਜਿਹੜਾ ਇੱਕ ਵਾਰੀ ਇਹ ਧਰਤੀ 'ਤੇ ਆ ਗਿਆ ਉਹਨਾਂ ਸਾਰਿਆਂ ਨੇ ਚਲੇ ਜਾਣਾ ਉਹ ਨਹੀਂ ਰਹੇ ਅਸੀਂ ਨਹੀਂ ਰਹਿਣਾ ਜਿਹੜੇ ਇਨਸਾਨ ਇੱਥੇ ਚੰਗਾ ਕੰਮ ਕਰਕੇ ਜਾਂਦੇ ਨੇ ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਂਦਾ ਸਾਡੀ ਸੰਤੋਸ਼ ਰਾਣੀ ਭੈਣ ਵੀ ਇਹਨਾਂ 'ਚੋਂ ਇੱਕ ਸੀ ਜਿਹੜੀ ਹਮੇਸ਼ਾ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਆਪਣੇ ਸਰਕਲ 'ਚ ਆਪਣੇ ਸਮਾਜ 'ਚ ਬਹੁਤ ਹੀ ਵਧੀਆ ਵਿਚਰੇ ਬਹੁਤ ਹੀ ਸ਼ਲਾਘਾਯੋਗ ਉਹਨੇ ਕੰਮ ਕੀਤੇ ਗੁਰੂ ਗ੍ਰੰਥ ਸਾਹਿਬ ਬਾਈਬਲ ਕੁਰਾਨ ਕੋਈ ਵੀ ਜਿਹੜੇ ਪਵਿੱਤਰ ਗ੍ਰੰਥ ਨੇ ਉਹਨਾਂ 'ਚ ਸਾਨੂੰ ਸਮਝਾਈ ਇਹ ਹੈ ਵੀ ਇਹਨੂੰ ਸਥਾਈ ਨਾ ਸਮਝੋ ਜਿਹੜਾ ਜੀਵਨ ਹੈ ਇਹ ਸਥਾਈ ਨਹੀਂ ਕੋਈ ਪਤਾ ਨਹੀਂ ਚੱਲਦੀ ਚਾਰਜ ਕਦੋਂ ਕਿਸੇ ਬੰਦੇ ਨੇ ਮਨ ਲੱਗਦੇ ਕਿ ਵਿੱਚੋਂ ਇਲੀਮੀਨੇਟ ਹੋ ਜਾਣਾ ਅਤੇ ਕਿਸੇ ਨਵੇਂ ਨੇ ਆ ਕੇ ਉਸ ਜਗ੍ਹਾ ਨੂੰ ਭਰ ਲੈਣਾ ਇਹੀ ਕੁਦਰਤ ਮਾਂ ਦੀ ਖੂਬਸੂਰਤੀ ਹੈ ਸੋ ਅਸੀਂ ਸੰਗਤ ਰੂਪ ਦੇ ਵਿੱਚ ਢੋਲਾ ਜੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਉਹਨਾਂ ਦੇ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਇਹ ਦਿਨ ਹੈ ਜਿਹੜਾ ਇੱਕ ਨਾ ਇੱਕ ਦਿਨ ਹਰ ਇੱਕ 'ਤੇ ਆਉਂਦਾ ਹੈ ਇਹ ਅੱਡਾ ਹੈ ਕਿ ਕਿਸੇ ਦੀ ਵਾਰੀ ਭੰਨ ਕੇ ਆ ਜਾਂਦਾ ਕਿਸੇ ਨੂੰ ਸਮੇਂ ਸਿਰ ਪੱਕਿਆ ਪਾ ਠੀਕ ਲੱਗਦਾ ਸੋ ਆਓ ਅੱਜ ਆਪਾਂ ਪੰਡਿਤ ਜੀ ਉਹਨਾਂ ਦੇ ਪ੍ਰਵਚਨਾਂ ਨੂੰ ਜਿਹੜਾ ਇਹਨਾਂ ਨੇ ਪ੍ਰਾਣ ਜੀ ਤੋਂ ਸਾਨੂੰ ਸੁਣਾਏ ਹੈ ਉਹਨਾਂ 'ਤੇ ਕੁਛ ਨਾ ਕੁਛ ਝਾਕੀ ਪਾਈਏ ਉਹਨਾਂ 'ਤੇ ਵਿਚਾਰ ਕਰੀਏ ਹੁਣ 'ਚ ਅਸੀਂ ਜਿੰਨਾ ਮਰਜ਼ੀ ਦਿਖਾਵਾ ਕਰਦੇ ਫਿਰੀਏ ਜਦੋਂ ਤੱਕ ਇਹਨਾਂ ਸ਼ਬਦਾਂ 'ਤੇ ਅਸੀਂ ਡੂੰਘਾਈ ਨਾਲ ਵਿਚਾਰ ਨਹੀਂ ਕਰਦੇ ਸਾਡੇ ਦੁੱਖਾਂ ਦਾ ਨਹੀਂ ਹੋ ਸਕਦਾ ਪਰ ਇਹ ਵੀ ਜਿਹੜਾ ਇੱਕ ਵਿਛੋੜਾ ਬਹੁਤ ਵੱਡਾ ਵਿਛੋੜਾ ਅਸੀਂ ਸਾਰੇ ਇਸ ਗੱਲ ਵਿੱਚ ਢੋਲਾ ਜੀ ਤੁਹਾਡੇ ਪਰਿਵਾਰ ਦੇ ਨਾਲ ਦਿਲੋਂ ਸ਼ਰੀਕ ਹੈ ਪਰ ਕਿਉਂਕਿ ਉਸ ਅਕਾਲ ਪੁਰਖ ਜੋ ਕਿ ਉਸ ਗੁਰ ਸਾਹਿਬ ਕਰੋ ਆਜ ਕੇ ਕੱਲ੍ਹ ਇਸ ਸਿਧਾਂਤ ਦੇ ਤਹਿਤ ਸਾਡੇ ਕੋਲ ਇਹ ਭਾਣੇ ਨੂੰ ਮੰਨਣ ਤੋਂ ਬਿਨਾਂ ਕੋਈ ਚਾਰਾ ਨਹੀਂ ਅਸੀਂ ਤੁਹਾਡੇ ਇਸ ਦੁੱਖ ਦੇ ਵਿੱਚ ਸ਼ਰੀਕ ਹਾਂ ਅਰਦਾਸ ਕੀਤੀ ਹੈ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਨੂੰ ਬਲ ਬਖਸ਼ੇ ਇਸ ਵੱਡੇ ਵਿਛੋੜੇ ਨੂੰ ਤੁਸੀਂ ਚੱਲ ਸਕੋ ਅਤੇ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਵਾਸ ਦੇਵੇ ਹੁਕਮ ਹੋਇਆ ਮੈਨੂੰ ਧੰਨਵਾਦ ਕਰਨ ਦਾ ਖਾਸ ਕਰਕੇ ਧੰਨਵਾਦ ਹੈ ਪੰਡਿਤ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਵਿਆਖਿਆ ਸੁਣਾਈ ਹੈ ਸਾਰੀਓ ਸਮੁੱਚੀ ਸੰਗਤ ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਇਸ ਸਮਾਜਿਕ ਫਰਜ਼ ਨੂੰ ਸਮਝਦੇ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦੇ ਖੂਬ ਖੂਬ ਧੰਨਵਾਦ ਪਰਿਵਾਰ ਨੂੰ ਹੁਕਮ ਹੈ ਕਿ ਜਿਸ ਵੀ ਮਾਈ ਭਾਈ ਨੇ ਗੁਰੂ ਕਾ ਲੰਗਰ ਨਹੀਂ ਛਕਿਆ ਉਹ ਗੁਰੂ ਕਾ ਲੰਗਰ ਜ਼ਰੂਰ ਛਕ ਕੇ ਜਾਇਓ ਚਾਹ ਦਾ ਲੰਗਰ ਹੈ ਉਹ ਛਕ ਕੇ ਜਾਇਓ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ